ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਣੇ ਟੂਟੀ 'ਚੋਂ ਪਾਣੀ ਲੀਕ ਹੋਣ ਲੱਗ ਗਿਆ ਸੀਗਾ ਅਤੇ ਇਹਦੀ ਆਪਾਂ ਰਿਪੇਅਰ ਕਰਨੀ ਆ ਅਤੇ ਇਹ ਦੇਖੋ ਤੁਸੀਂ ਫਿਰ। ਹਾਂਜੀ, ਜਿਹੜਾ ਮਕੈਨਿਕ ਨੂੰ ਪੁੱਛਿਆ ਸੀ, ਮਕੈਨਿਕ ਪੈਸੇ ਮੰਗਦਾ ਸੀ ਜ਼ਿਆਦਾ, $170 ਮੰਗਦਾ ਸੀਗਾ ਸਰਵਿਸ ਦੇ, ਇੱਕ ਟੂਟੀ ਦੇ $170, ਬਾਕੀ ਪਾਰਟਸ ਦੇ। ਕਹਿੰਦਾ ਜੀ ਪਾਰਟਸ ਤੁਹਾਡਾ ਜਿੰਨੇ ਦਾ ਭਾਵੇਂ $10 ਦਾ ਆ ਜਾਏ, ਭਾਵੇਂ 20 ਦਾ ਆ ਜਾਏ। ਅਤੇ ਇਹ ਆਪਾਂ ਲਿਆਂਦੀ ਆ $12 ਦੀ ਐਲਕੀ ਲਿਆਂਦੀ। ਫਿਰ ਸੀਗਾ ਪੇਚਕਸ ਤਾਂ ਪਿਆ, ਫਿਰ ਮੈਂ ਕਿਹਾ ਚੰਗ ਪ੍ਰੋਪਰ ਸੰਦ ਲੈ ਕੇ ਆਏਗੀ। ਇਹ ਆਪਾਂ ਫਿਰ ਖੋਲ ਲਈ, ਤੁਸੀਂ ਦੇਖੋ। ਫਿਰ ਆਪਾਂ ਨਵੀਂ ਲਿਆ ਕੇ ਪਾ ਵੀ। ਸਾਰੀ ਵੀਡੀਓ ਐਂਡ ਤੱਕ ਦੇਖੋ, ਕਿੱਦਾਂ ਕਿੱਦਾਂ ਬੱਚੇ ਨੂੰ ਬੜੇ ਰਹੋ। ਆਹ ਪਾਰਟਸ ਆਪਾਂ ਨਵਾਂ ਪਾਇਆ ਜੀ। ਸਾਰਾ ਆਹ ਪਲਾਸਟਿਕ ਦਾ ਸੀਗਾ, ਇਹ $12 ਦਾ ਆਇਆ ਸਾਰਾ ਪਾਰਟਸ ਇਹ। ਹਾਂਜੀ, ਹਾਂਜੀ ਹੁਣ ਕੰਪਲੀਟ ਹੋ ਚੁੱਕਿਆ ਕੰਮ। ਅਤੇ ਚੈਨਲ ਨੂੰ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ ਅਤੇ ਸ਼ੇਅਰ ਕਰਿਓ ਪਲੀਜ਼, ਅਤੇ ਲਾਈਕ ਕਰਿਓ, ਤਾਂ ਕਿ ਅੱਗੇ ਤੋਂ ਇਹੋ ਜਿਹੀਆਂ ਵੀਡੀਓ ਮੈਂ ਤੁਹਾਡੇ ਵਾਸਤੇ ਲਿਆਉਂਦਾ ਰਹਾਂ। ਅਤੇ ਆਪਣੀ ਮਨੀ ਬਚਾਓ ਬਈ, ਸੇਵ ਮਨੀ ਇਹ 'ਚ ਹੁੰਦੀ ਹੈ ਬਹੁਤ ਜ਼ਿਆਦਾ। ਜੇ ਤੁਸੀਂ ਆਪਾਂ ਚਲੋ ਦੇਖ ਕੇ ਨਾ ਪੰਗਾ ਲੈ ਲੈਂਦੇ ਹਾਂ ਵੀ ਆਪਾਂ ਚਲੋ ਦੇਖ ਲਈਏ ਵੀਡੀਓ, ਕੋਈ ਵੱਡੀ ਗੱਲ ਨਹੀਂ। ਹਾਂਜੀ, ਅਤੇ ਪਲੀਜ਼ ਚੈਨਲ ਨੂੰ ਸਪੋਰਟ ਕਰਿਓ।
ਨੈਕਸਟ ਵੀਡੀਓ ਵੀ ਆਪਣੀ ਆ ਰਹੀ ਹੈ। ਹੁਣ ਆਪਾਂ ਇੱਥੇ ਆਪਣੇ ਫਰੈਂਡ ਦੇ ਇੱਕ ਉਹਦੇ ਸ਼ਾਵਰ ਵਾਲਾ ਲੀਕ ਆ ਨਾ, ਟੂਟੀ ਸ਼ਾਵਰ ਵਾਲੀ ਜਿਹੜੀ, ਉਹ ਚੇਂਜ ਕਰਨਾ ਉਹਦਾ ਕਾਰਟਰੇਜ, ਉਹ ਵੀ ਬਸ ਜਲਦੀ ਪਾਵਾਂਗੇ ਹੁਣ। ਹਾਂਜੀ, ਸਪੋਰਟ ਕਰਿਓ ਚੈਨਲ ਨੂੰ ਪਲੀਜ਼।